जी सारे जस टीवी देख रहे दर्शकों का निघा स्वागत है जिमी बराबर सत श्री अकाल। हर ट्यूजडे की तरह पेश करते हैं लाइव इंडियानापोलिस तो जो कि पिछले कुछ समय तो दर्शकों तो माफ़ी मंगना चाहते हैं कि सेहत ना ठीक होने करके थोड़ा पोस्टपोन करना पड़ा, लेकिन उस परमात्मा की कृपा के नाल ते सारे दर्शकों की दुआवां के नाल सेहत बिल्कुल ठीक हुई तो वापस फिर थोड़े रूबरू हो गल्लां सांझियां लैके कुछ कम्यूनिटी इत्थे दीआं होणगीआं जां इंडिया दीआं होणगीआं जां मानवता दीआं गल्लां करांगे जिहड़ियां मानवता मत जदों आउंदी आ कि हर इंसान चाहे वह धर्म कोई भी होवे हिंदू धर्म होवे सिख धर्म होवे ब्राह्मण होवे ईसा मसीह हो धर्म कोई भी होवे लेकिन जो इंसान है वह मानवता नाल जुड़िया होया। आपां गल करांगे मानवता की जिस तरह के तुहानूं दस्सिया कि पहले तो दर्शकों तो वापस फिर इस गल की माफ़ी मांग चाहते हैं कि जो अपडेट नहीं दे सके लेकिन जे सेहत ठीक ना हो गल कर इस करके आप कहावत सुनी कि अखा गई तो जहान गया दंद गए तो स्वाद गया ये जड़िया अखा ने ये जो सही ने तो बंद सारा कुछ रंगना लगता जे नहीं सही तो फिर बंदा कहता कि मैनू दुनिया भी चंगी नहीं लगती। एक मेला है दुनिया का जो असी अखी देखते हैं ये मेला किसी किसी को बहुत वधिया लगता किसी किसी को नहीं चंगा लगता। इस तरह ही जो मेले का पंजाबी शब्द है जिदा इंग्लिश का फेस्टिवल कह दें आप जिहड़ा उस दे विच दी गुजर जांदा उसनू ही पता है कि इहदा मेले दा आनंद की है जां जिसने मेला देखिया पंजाब दे उहनू पता है जां इत्थे जिसने अमेरिकन फैसटिवल देखे हुए ने फिर ग्राउंड दे विच इंडियानापोलिस हर साल हुंदा है जिहड़ियां इह चीज़ां जो तुसीं हंडाईआं होईआं ने फिर ही तुसीं उहनू फील कर सकते हो कि इह जिहड़ा तुसीं फीलिंग है उह तुहानूं तां ही आऊगी जे तुसीं उह चीज़ कीती हुई आ। जिस तरह खाणा जे तुसीं खाओगे नहीं जां उहनू पीओगे नहीं उसका जो स्वाद है वह थोनू नहीं आऊगा ना पता होगा उसी चीज़ का थोड़ा पता लगेगा जिसे खाधा होया पीता होया जा हंडाया होया। जिस इस गल्लां ने जिहड़ियां कुछ चीज़ा जिहड़ियां ओवर द वीकेंड सेहत ना ठीक होने करके भी काफ़ी यूट्यूब से भी सुनिया होर भी ट्विटर वगैरह से जिहड़ियां खबर आ रही खास करके पंजाब दियां जां सरगर्मी दियां बिजली दियां बहुत ही शर्म नाल कहना पै रहा कि जिहड़े साडे चुने हुए आगू जां चलो खैर असीं तां इस अमेरिका दे विच बैठे हाँ इत्थे तां इंसानियत की बड़ी कदर है ये नहीं कि तुहानूं कुछ भी हो जाए तो गवर्नमेंट दे हॉस्पिटल हर एक फैसिलिटी मिलती है जी। मैं ये मानता कि जिहड़ा बंदा अमेरिका विच बैठा उस वर्ग विच बैठा क्योंकि गवर्नमेंटा भी चंगीआं ने और इंसानियत इंसान की कदर पहलों की जाती इंसानियत जे देखनी होवे तो एक इस कंट्री बजती है जे अफवानियत देखनी होवे तो इंडिया देख लो एक नज़र मार के देखो कि एक पैसे खातर उत्थे जिहड़े मंत्री ने जां होर जे जिन्हें भी डिपार्टमेंट ने वो की कुछ कर रहे हैं मैं तो हैरान हो जाता कई गल्लां नूं सुन के जां कई गल्लां नूं देख के कि पैसे की खातर ही एक इंसान यही चीज़ नूं बनया हुआ कि सारा पैसा भी इकट्ठा कर लिया ये पता हुंदा भी बाप नूं पता है सब कि कोई ऐसी चीज़ नहीं है जिहड़ी थोड़े नाल जा जिस दिन थोड़े लिखे हुए जिहड़े सह ने वो पूरे हो जाने ने उस तो बाद सारा कुछ इत्थे रहना जा किने खाना किने देखना की होना वो किसी नूं नहीं पता ये सारा कुछ पता होने के बावजूद भी एक इंसान की फितरत बन गई कि मैं सारा कुछ इकट्ठा कर पैसा सारा मैनू आ जाए सारी दुनिया की प्रॉपर्टी मैनू मिल जाए लेकिन जो उसकी असली प्रॉपर्टी है वो आपके बच्चे जो भैन भरा जो नेड़ आले जोड़े आंढ़ी गुंढ़ी उन्होंने बुला के भी राजी नहीं लेकिन सारा धन दौलत इकट्ठा करके एंड से फिर भी दुनिया से ही ये वीकेंड से काफ़ी ऐसे इंसान काफ़ी पढ़न मिले काफ़ी देखने मिले कि एक इंसान कदों तक पैसा इकट्ठा करने नहीं एक क्वेश्चन से हर एक का कि सज्जन साढ़े जो पार्क के मिले आप प्रोग्राम से अपडेट करेंगे लेकिन गल उन्होंने हुई कि पैसा पैसा किड्डी वड्डी चीज है तो मैं उन्होंने ये कहा कि मेरे पैसा कुछ भी नहीं अज तुम है वजूद है तो पैसा मायने रखता वजूद नहीं है तुम इस दुनिया से एग्जिस्ट नहीं करते तो पैसा कोई मायने नहीं रखता क्योंकि जो तुम पिछे नो जो राजे हुए ने सतंत्र वर्गे वो भी एंड से मन गया कि जो गुरु नानक साहब का फलोसफा 150 साल 55 साल पहलो एग्जैक्ट मैं नहीं पता कि नाल थोड़े गुरु साहब ने उदों भी कहा कि थोड़ा दिता हुआ अपनी सूख तक नहीं पहुँच सकता तो मेरा दिता हुआ असर क्यों नहीं जाऊगा या मेरी नगरी में
ਇਹ ਬਹੁਤ ਗੱਲ ਛੋਟੀ ਜਿਹੀ ਆ ਲੇਕਿਨ ਬੜੇ ਪੱਧਰ ਤੇ ਸੋਚਣ ਵਾਲੀ ਕਿ ਤੁਹਾਡੇ ਨਾਲ ਕੁਛ ਨਹੀਂ। ਗੁਰੂ ਸਾਹਿਬ ਨੇ ਕੌਥਕਾਂ ਨੂੰ ਨਹੀਂ ਕਿਹਾ, ਨਾ ਕਿ ਉਹਨਾਂ ਨੇ ਪੰਡਤਾਂ ਨੂੰ ਗਲਤ, ਉਹਨਾਂ ਨੇ ਦੱਸਿਆ ਸਿਰਫ ਕਿ ਕੁਛ ਵੀ ਤੁਹਾਡੇ ਨਾਲ ਜਾਣਾ, ਉਹ ਐਸੀਆਂ ਸਾਖੀਆਂ ਹੈਗੀਆਂ ਨੇ ਜਾਂ ਗੱਲਾਂ ਜਿਹੜੀਆਂ ਬਣਾਈਆਂ ਹੋਈਆਂ ਲਾ ਲਓ ਜਾਂ ਬਣੀਆਂ ਹੋਈਆਂ ਜਾਂ ਕੀਤੀਆਂ ਉਸ ਵੇਲੇ, ਉਹ ਤੁਸੀਂ ਸੁਣੋਗੇ ਜਾਂ ਵਿਚਾਰੋਗੇ। ਉਹਨਾਂ ਨੇ ਇਹ ਨਹੀਂ ਕਿਹਾ ਕਿ ਅੱਜ ਉਹਨਾਂ ਨੇ ਹਰ ਇੱਕ ਗੱਲ ਨਾਲ ਤੁਹਾਨੂੰ ਕਿਰਤ ਕਰਨ ਜੋੜਿਆ, ਔਰ ਇਹ ਕਿਹਾ ਕਿ ਕਿਰਤ ਕਰਕੇ ਪੰਡੋ ਅਤੇ ਛਕੋ ਦਾ ਮਤਲਬ ਜੋ ਹੈ ਇੱਥੇ ਹੀ ਖਾ ਕੇ ਹਟਾ ਕੇ ਜਾਓ, ਤੁਹਾਡੇ ਨਾਲ ਕੁਛ ਤੁਹਾਡੇ ਕੋਲ ਵਾਧੂ ਹੈ ਕਿਸੇ ਗਰੀਬ ਦੀ, ਜੇ ਨਹੀਂ ਵਾਧੂ ਹੈ ਗੱਲ ਨਹੀਂ ਕਿਸੇ ਦੀ ਪੈਸੇ ਮੈਨੂਅਲ ਤੌਰ 'ਤੇ ਹੈਲਪ ਕਰ ਸਕਦਾ ਜਾਂ ਤੁਸੀਂ, ਇਹ ਜ਼ਰੂਰੀ ਨਹੀਂ ਕਿ ਹਰ ਬੰਦਾ ਕਹਿੰਦਾ ਪੈਸੇ ਨਾਲ ਹੀ ਮਦਦ ਕੀਤੀ ਜਾਵੇ, ਨਹੀਂ ਇਹ ਬਿਲਕੁਲ ਸੱਚ ਨਹੀਂ। ਇਕੱਲਾ ਜਿਹੜਾ ਪੈਸਾ ਆ ਹੈਲਪ ਤੁਸੀਂ ਕਰ ਜ਼ਰੂਰ ਸਕਦੇ ਹਾਂ, ਲੇਕਿਨ ਉਸ ਬੰਦੇ ਨੂੰ ਜਿਹੜਾ ਜ਼ਰੂਰ ਹੁੰਦਾ, ਲੇਕਿਨ ਜਦੋਂ ਪੈਸੇ ਦੀ ਤੁਸੀਂ ਹੈਲਪ ਜ਼ਿਆਦਾ ਕਰਦੇ ਹਾਂ ਫਿਰ ਤੁਸੀਂ ਇੱਕ ਟਾਈਮ ਐਸਾ ਆ ਜਾਂਦਾ ਕਿ ਉਸ ਇਨਸਾਨ ਨੂੰ ਗਲਤ ਰਾਸਤੇ ਤੋਰ ਰਹੇ ਹਾਂ, ਕਿਉਂਕਿ ਇੱਕ ਪੈਸਾ ਜਿਹੜਾ ਬਹੁਤ ਜ਼ਰੂਰੀ ਹੈ ਲੇਕਿਨ ਜ਼ਿਆਦਾ ਹੋਣਾ, ਜੇ ਜ਼ਿਆਦਾ ਪੈਸਾ ਹੋਊਗਾ ਫਿਰ ਮੱਲੋ ਮੱਲੀ ਆਬਵੀਅਸਲੀ ਜ਼ਰੂਰੀ ਹੈ ਕਿ ਇਨਸਾਨ ਗਲਤ ਰਸਤੇ 'ਤੇ ਜਾਊਗਾ। ਜੇ ਉਸਨੂੰ ਫਰੀ ਵਿੱਚ ਮਿਲਿਆ, ਜਿਹਨੂੰ ਆਪਾਂ ਡੋਨੇਸ਼ਨ ਕਿਸੇ ਵਿੱਚ ਜਾਂ ਵਿਰਸੇ ਵਿੱਚ ਮਿਲਿਆ, ਜਿਹੜਾ ਮਾਂ ਬਾਪ ਮਿਲਿਆ, ਉਹ ਸਾਰਿਆਂ ਨੂੰ ਚੰਗਾ ਨਹੀਂ ਬੈਠਦਾ। ਉਸ ਈਜ਼ੀ ਮਨੀ ਮਿਲੀ ਦੇ ਨਾਲ 99% ਲੋਕ ਗਲਤ ਪਾਸੇ ਚਲੇ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਉਸ ਪੈਸੇ ਦੀ ਵੈਲਿਊ ਨਹੀਂ ਪਤਾ ਹੁੰਦੀ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਪੈਸਾ ਮਿਲਿਆ ਜਾਂ ਇਹ ਪੈਸੇ ਦਾ ਮੈਂ ਕਿੰਨੇ ਕੁ ਉਹਨਾਂ ਦੇ ਭਾਅ ਦਾ, ਉਹ ਜਿਹੜਾ ਵੀਹ ਵਾਲਾ ਪੈਸਾ ਮਿਲਿਆ ਹੁੰਦਾ ਐਸੇ ਪੈਸੇ ਹੁੰਦਾ ਕਿ ਮੈਨੂੰ ਆ ਗਿਆ ਮੈਨੂੰ ਹਾਰਡਵਰਕ, ਲੇਕਿਨ ਜਿਸ ਬੰਦੇ ਕੋਈ ਹਾਰਡਵਰਕ ਕੀਤਾ ਹੈ ਜਾਂ ਕੋਈ ਕੌਮ ਲਈ ਕੀਤਾ ਆਪਣੇ ਆਪ ਲਈ ਕੀਤਾ, ਕਿਸ ਤਰ੍ਹਾਂ ਉਹ ਚੀਜ਼ ਉਸਨੂੰ ਮਿਲੀ ਉਸਦੀ ਕਦਰ ਉਸੇ ਨੂੰ ਹੁੰਦੀ। ਜਿਸ ਤਰ੍ਹਾਂ ਕਿ ਇੱਕ ਜਿਨ੍ਹਾਂ ਦੇ ਬੰਦਿਆਂ ਨੂੰ ਸਿਰਫ ਪਾਣੀ ਵੀ ਮਿਲ ਜਾਵੇ ਉਹਨੂੰ ਘੇ ਵਾਂਗੂ ਲੱਗਦਾ ਹੈ ਕਿ ਉਸਦਾ ਵੀ ਸ਼ੁਕਰ ਕਰਦਾ, ਔਰ ਜਿਹੜੇ ਬੇਸ਼ੁਕਰੇ ਲੋਕ ਨੇ ਉਹ ਵਧੀਆ ਭੋਜਨ ਖਾ ਕੇ ਵਧੀਆ ਹੁੰਦਿਆਂ ਵੀ ਕਹਿੰਦੇ ਨੇ ਪਰਮਾਤਮਾ, ਲੇਕਿਨ ਉਹਨੂੰ ਇਹ ਨਹੀਂ ਸਮਝਦਾ ਕਿ ਪਰਮਾਤਮਾ ਤੁਹਾਡੇ ਨਾਲ ਕਿਆ ਕਰਨਾ ਚਾਹੁੰਦਾ ਜਾਂ ਤੁਹਾਨੂੰ ਜਨਮ ਤੋਂ ਹੀ ਦੇ ਸਕਦਾ, ਜਨਮ ਤੋਂ ਹੀ ਮਿਲ ਸਕਦਾ, ਅੰਗਹੀਣ ਪੂਰੇ ਹੋਣਗੇ, ਨੇਤਰ ਨਹੀਂ ਹੋਣਗੇ, ਅੱਖਾਂ ਜੀ ਤੱਕ ਨਹੀਂ ਹੋਊਗਾ ਜਾਂ ਹੱਥ ਨਹੀਂ ਹੋਊ, ਦੋਨੇ ਹੱਥ ਨਾ ਹੋਣਗੇ ਜਾਂ ਇੱਕ ਹੱਥ ਨਹੀਂ ਹੋਊਗੀ, ਦੋ ਹੱਥਾਂ ਨਹੀਂ ਹੋਣਗੀਆਂ, ਨਹੀਂ ਚੱਲ ਫਿਰ ਨਹੀਂ ਸਕਦੇ, ਮੇਲਾ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲੇਗਾ, ਲੇਕਿਨ ਜੇ ਪਰਮਾਤਮਾ ਨੇ ਦੁੱਖ ਦਿੱਤਾ ਨਾਲ ਹੀ ਤੁਹਾਡੇ ਜਨਮ 'ਤੇ, ਲੇਕਿਨ ਸ਼ੁਕਰ ਕਰਿਆ ਕਰੋ ਉਸ ਪਰਮਾਤਮਾ ਜਿਸ ਨੇ ਤੁਹਾਨੂੰ ਫੁੱਲ ਬਾਡੀ ਜਿਹੜੀ ਹੈ ਉਹ ਬਖਸ਼ਿਸ਼, ਅਜੇ ਆਪਣੇ ਹੱਥ ਨਾਲ ਆਪਣੀ ਜ਼ੁਬਾਨ ਨਾਲ ਆਪਣੀਆਂ ਅੱਖਾਂ ਨਾਲ ਦੇਖ ਕੇ ਤੁਸੀਂ ਉਹ ਕੰਮ ਕਰ ਸਕਦੇ ਹੋ, ਕਿ ਤੁਹਾਡਾ ਜਿਹੜਾ ਆਉਣ ਵਾਲਾ ਸਮਾਂ ਉਦੋਂ ਸਕਦਾ, ਔਰ ਜਿਹੜਾ ਤੁਹਾਡਾ ਬੁਢਾਪਾ ਬੁਢੇਪਾ ਹੈ ਇਹਨੂੰ ਆਪਾਂ ਓਲਡ ਏਜ ਕਹਿੰਦੇ ਹਾਂ, ਉੱਥੇ ਉਹ ਵੀ ਤੁਸੀਂ ਸੁਧਾਰ ਸਕੋ। ਛੋਟੀ ਜਿਹੀ ਕਹਾਣੀ ਹੈ ਜੀ ਮੈਂ ਸ਼ੇਅਰ ਕਰੂੰਗਾ, ਇੱਕ ਕਸਬਾ ਸੀ ਛੋਟਾ ਜਿਹਾ ਜਿੱਥੇ ਹਰ ਇੱਕ ਇਨਸਾਨ ਨੂੰ ਜਿਹੜਾ ਉੱਥੇ ਰਹਿੰਦਾ ਸੀ ਜ਼ਿੰਦਾ ਸੀ ਉਸ ਕਸਬੇ ਦਾ, ਉਹਨੂੰ ਰਾਜਾ ਬਣਾਇਆ ਜਾਂਦਾ ਸੀ ਉਸ, ਅਤੇ ਉਹ ਰਾਜ ਜਿਹੜਾ ਸੀ ਸਾਰਾ ਸਾਲ ਦਾ ਰਾਜ, 2 ਸਾਲ ਬਾਅਦ ਉਸ ਨੂੰ ਜ਼ਬਰਦਸਤ ਜਿਹੜਾ ਉਸ ਕਸਬੇ ਦੇ ਨਾਲ ਜੰਗਲ ਸੀ ਉੱਥੇ ਜਾਂਦਾ ਸੀ 2 ਸਾਲ, ਉੱਥੋਂ ਕੋਈ ਵੀ ਰਾਜਾ ਜਿਹੜਾ ਕਿਉਂਕਿ ਜੰਗਲੀ ਜਾਨਵਰਾਂ ਨੇ ਉਹ ਉੱਥੇ ਹੀ ਖਾ ਲਿਆ, ਅਤੇ ਬਹੁਤ ਹੀ ਘਾਟੇ 'ਚ ਦਾ ਇੱਕ ਭਗਤ ਬੰਦਾ ਜਿਹੜਾ 25 ਸਾਲ ਦਾ, ਜਿਹਨੇ ਬਹੁਤ ਭਗਤੀ ਕੀਤੀ ਸ਼ੁਰੂ ਤੋਂ, ਮਾਂ ਬਾਪ ਨੇ ਉਹ ਸਿਖਾਇਆ ਭਗਤੀ, ਉਹ 25 ਸਾਲ ਦੀ ਇਹਦੇ ਵਿੱਚ ਹੀ ਦਾ ਰਾਜਾ ਸੰਯੁਕਤ ਕੀ, ਉਸਨੇ ਪਰਮਾਤਮਾ ਕੋਲ ਅਰਦਾਸ ਕੀਤੀ ਕਿ ਹੇ ਵਾਹਿਗੁਰੂ ਇਹ ਸੱਚੇ ਪਾਤਸ਼ਾਹ ਜਾਂ ਜਿਹੜੇ ਵੀ ਉਹ ਤਰਕ ਨੂੰ ਮੰਨਦੇ ਸੀ, ਪਰਮਾਤਮਾ ਮੈਨੂੰ ਇੰਨੀ ਅਰਲੀ ਏਜ ਦੇ ਵਿੱਚ ਜਾਂ ਤਾਂ 27 ਸਾਲ ਦੇ ਵਿੱਚ, ਕਿਉਂਕਿ ਮੈਨੂੰ 2 ਸਾਲ 25 ਸਾਲ ਦਾ ਰਹਾ ਸਾਲ ਦਾ ਰਾਜ ਮਿਲਿਆ, 2 ਸਾਲ ਬਾਅਦ ਮੈਨੂੰ ਜੰਗਲ ਭੇਜ ਦੇਣਾ ਆਉਣਾ ਉੱਥੋਂ, ਅਤੇ ਉਹ ਪਰਮਾਤਮਾ ਵੱਲੋਂ ਆ ਜਾਏ ਕਿ ਕਮਲਿਆ ਪੁਰਖਾ ਤੇਰੇ ਕੋਲ 2 ਸਾਲ, ਤੂੰ 2 ਸਾਲ ਦੇ ਵਿੱਚ ਆਪਣਾ ਜੀਵਨ ਸਿਧਾਰ। ਉਸ ਬੰਦੇ ਨੂੰ ਨਹੀਂ ਸਮਝ ਆਈ ਕਿ ਪਰਮਾਤਮਾ ਕੀ ਕਹਿ ਰਿਹਾ, ਫਿਰ ਆਵਾਜ਼ ਆਈ 2 ਸਾਲ ਨੇ ਤੇਰੇ ਕੋਲ, ਨਾ ਉਹ ਰਹੂਗਾ ਜੰਗਲ ਨਾ ਉੱਥੇ ਹੋਣਗੇ ਜਾਨਵਰ, ਉਸਦਾ ਉਸ ਬੰਦੇ ਨੂੰ ਫਿਰ ਪਤਾ ਲੱਗਿਆ ਕਿ ਪਰਮਾਤਮਾ ਕਿਹੜੀ ਗੱਲ ਰਿਹਾ ਕਿ ਇਹ ਨਾ ਵਜੂ ਨਾ ਹੋਊਗਾ ਬਾਂਸ ਨਾ ਵਜੂਗੀ ਬਾਂਸ, ਇਹ ਜੰਗਲ ਨਹੀਂ ਹੋਊਗਾ ਮੈਂ ਜੰਗਲ ਕਿਤੇ, ਅਤੇ ਉਹਨੇ ਸਾਰਾ ਜੰਗਲ ਹੀ, ਇਹ ਆਪਣੀ ਜ਼ਿੰਦਗੀ ਇੱਕ ਜੰਗਲ ਦਿੱਤਾ ਹੈ,
ਇਹਦਾ ਮਤਲਬ ਇਹ ਨਹੀਂ ਕਿ ਆਪਾਂ ਜਿਹੜੇ ਜੰਗਲੀ ਜਾਨਵਰ ਨੇ ਉਹਨੂੰ ਮਾਰ ਦੇਣਾ ਨਹੀਂ ਉਹਨਾਂ ਦੇ ਨਾਲ ਉਹਨਾਂ ਨੂੰ ਜੰਗਲ ਦੇ ਆਲੇ ਦੁਆਲੇ ਤਾਰ ਪਾ ਸਕਦੇ ਹਾਂ ਜੰਗਲ ਦੇ ਵਿੱਚ ਤੁਸੀਂ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਬੰਦਾ ਜਾਵੇ ਤਾਂ ਰਹਿ ਵੀ ਸਕਦਾ ਉਹ ਚੀਜ਼ਾਂ ਹੋ ਸਕਦੀਆਂ ਨੇ ਇਨਸਾਨ ਦੇ ਦਿਮਾਗ ਦੇ ਨਾਲ ਇੱਕ ਇਨਸਾਨ ਹੈ ਜੋ ਪਰਮਾਤਮਾ ਉਹਦੇ ਕੋਲ ਹੀ ਇੰਨੀ ਬੁੱਧੀ ਹੈ ਕਿ ਉਹ ਜਿੱਥੇ ਚਾਹੇ ਜਿੱਦਾਂ ਚਾਹੇ ਆਪਣਾ ਜੀਵਨ ਵਧੀਆ ਬਣਾ ਸਕਦਾ ਔਰ ਇਹ ਸਿਰਫ ਜੋ ਗਿਫਟ ਹੈ ਉਹ ਦਿੱਤਾ ਗਿਆ ਸਿਰਫ ਇਨਸਾਨ ਜੇ ਇਨਸਾਨ ਚਾਹੇ ਤਾਂ ਕਰ ਸਕਦਾ ਨਹੀਂ ਚਾਹੇ ਤਾਂ ਉਹਦੀ ਆਪਦੀ ਮਰਜ਼ੀ ਅਤੇ ਤੁਸੀਂ ਜੀਵਨ ਆਪ ਬਹੁਤ ਤਰੀਕੇ ਬਹੁਤ ਸੋਚਣ ਨੇ ਅੱਜ ਕੱਲ੍ਹ ਟੈਕਨੋਲੋਜੀ ਨੇ ਤੁਸੀਂ ਹਰ ਚੀਜ਼ ਇੰਟਰਨੈਟ ਤੋਂ ਲੱਭ ਸਕਦੇ ਹੋਰ ਕਿਸੇ ਦੇ ਨਾਲ ਸਪੈਸ਼ਲੀ ਕਿਸੇ ਦੇ ਨਾਲ ਬਹਿਸ ਕਰਨਾ ਮੈਂ ਬੰਦਾ ਬਹਿਸ ਕਰਦਾ ਉਹਨੂੰ ਜਾਂ ਤਾਂ ਗੱਲਬਾਤ ਹੋਵੇ ਬਹਿਸ ਕਰਕੇ ਆਪਣਾ ਟਾਈਮ ਉਹ ਨਾ ਕਰੋ ਇਸੇ ਤਰ੍ਹਾਂ ਹੀ ਦੋਸਤੋ ਸਮਾਂ ਆ ਉਹ ਪਹੁੰਚ ਜਾਂਦਾ ਅੱਜ ਦਾ ਜਿਹੜਾ ਬ੍ਰੇਕ ਦਾ ਬੇੜਾ ਕਹਿੰਦਾ ਇੱਕ ਬ੍ਰੇਕ ਦਿਓ ਇੱਕ ਤੋਂ ਬਾਅਦ ਜਲਦੀ ਮਿਲਦੇ ਹਾਂ ਗੱਲਾਂ ਅਤੇ ਹੋਰ ਅਪਡੇਟਡ ਪ੍ਰੋਗਰਾਮ ਵਾਲੇ ਦੁਆਲੇ ਮਿਲਦੇ ਹਾਂ ਛੋੜੀ ਜੀ ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਸਤਿ ਸ਼੍ਰੀ ਅਕਾਲ ਤੁਹਾਡਾ ਨਿੱਘਾ ਸਵਾਗਤ ਹੈ ਜੋ ਦਰਸ਼ਕ ਜਸ ਟੀ ਵੀ ਦੇਖ ਰਹੇ ਨੇ ਆਪਾਂ ਬ੍ਰੇਕ ਤੋਂ ਬਾਅਦ ਫਿਰ ਗੱਲਬਾਤ ਉਹੀ ਜਾਰੀ ਕਰਾਂਗੇ ਕਿ ਆਪਣਾ ਜੀਵਨ ਆਪਾਂ ਨੇ ਆਲੇ ਦੁਆਲੇ ਨੂੰ ਆਪਾਂ ਕਿੱਦਾਂ ਸੁਧਾਰ ਕਰਨਾ ਹੈ ਜਾਂ ਆਪਾਂ ਆਪਣਾ ਜੀਵਨ ਕਿੱਦਾਂ ਸੁਖਾਲਾ ਬਣਾਉਣਾ ਹੈ ਜੇ ਜ਼ਿਆਦਾ ਸੁਖਾਲਾ ਬਣਾਉਣਾ ਹੈ ਤਾਂ ਮੈਂ ਹਰ ਇੱਕ ਇਨਸਾਨ ਨੂੰ ਇਹ ਕਹੂੰਗਾ ਕਿ ਜਿਹੜੇ ਵੀ ਧਰਮ ਨੂੰ ਤੁਸੀਂ ਮੰਨਦੇ ਹੋ ਉਹ ਧਰਮ ਨਾਲ ਜ਼ਰੂਰ ਜੁੜੋ ਹਰ ਇੱਕ ਧਰਮ ਦੇ ਵਿੱਚ ਇਹੀ ਕਿਹਾ ਗਿਆ ਕਿ ਮਾਨਵਤਾ ਦੀ ਜੋ ਸੇਵਾ ਹੈ ਉਹ ਸਭ ਤੋਂ ਵੱਡੀ ਸੇਵਾ ਹੈ ਮਾਨਵਤਾ ਦੀ ਸੇਵਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਆਲੇ ਦੁਆਲੇ ਨੂੰ ਜਾਂ ਲੋੜਵੰਦ ਨੂੰ ਕਿਸੇ ਨੂੰ ਉਸਦੀ ਪੈਸੇ ਨਾਲ ਕਿਸੇ ਤਰ੍ਹਾਂ ਦੀ ਵੀ ਹੈਲਪ ਕਰ ਸਕਦੇ ਹੋ ਜ਼ਰੂਰ ਕਰੋ ਕੋਸ਼ਿਸ਼ ਕਰੋ ਕਿ ਕਿਸੇ ਦਾ ਜੀਵਨ ਤੁਹਾਡੇ ਕਰਕੇ ਸੁਧਰ ਜਾਵੇ ਤਾਂ ਬਹੁਤ ਹੀ ਵਧੀਆ ਹੈ ਜੇ ਤੁਸੀਂ ਇਹ ਮੰਨਦਾ ਕਿ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਇੱਕ ਬੰਦੇ ਨੂੰ ਵੀ ਗਲਤ ਜਾਂਦੇ ਹੋਏ ਸਿੱਧੇ ਰਸਤੇ ਪਾ ਦਿੱਤਾ ਮੈਨੂੰ ਲੱਗਦਾ ਹੈ ਕਿ ਤੁਸੀਂ ਤੁਹਾਡਾ ਪੂਰਾ ਜਿਹੜਾ ਜੀਵਨ ਦਾ ਫਲ ਹੈ ਤੁਹਾਨੂੰ ਮਿਲੂਗਾ ਤੁਹਾਡਾ ਜੀਵਨ ਸਫਲ ਹੋ ਜਾਏਗਾ ਆਪਾਂ ਇਹੀ ਗੱਲਾਂ ਕਰਦੇ ਹੋਏ ਨਾਲ ਇੱਕ ਅਪਡੇਟ ਨੇ ਕੁਛ ਜਿਹੜੀਆਂ ਉਹ ਜ਼ਰੂਰ ਦੇਵਾਂਗੇ ਕਿ ਜਿਹੜਾ ਖਾਸ ਕਰਕੇ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਮੈਂ ਇੱਕ ਜ਼ਰੂਰ ਉਹ ਕਿਤੇ ਵੀ ਕਿਸੇ ਵੀ ਕੰਟਰੀ 'ਚ ਬੈਠੇ ਨੇ ਸਪੈਸ਼ਲੀ ਜਿਹੜੇ ਪੰਜਾਬ ਦੇ ਵਿੱਚ ਬੈਠੇ ਨੇ ਜਿਹੜੇ ਵੀ ਦਰਸ਼ਕ ਸਾਡੇ ਸੱਜਣ ਸੁਣ ਰਹੇ ਨੇ ਦਰਸ਼ਕ ਜਿਹੜੇ ਐਸ ਪੀ ਟੀ ਜਸ ਟੀ ਵੀ ਨੂੰ ਕਿ ਜੋ ਵੋਟਾਂ ਆਉਣ ਵਾਲੀਆਂ ਨੇ ਪੰਜਾਬ ਦੇ ਵਿੱਚ ਇਹ ਜਿਹੜੇ ਲੀਡਰ ਨੇ ਤਕਰੀਬਨ 90% ਪੰਜਾਬ ਦੇ ਵਿੱਚ ਚੋਰ ਨੇ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਤੁਸੀਂ ਉਹਨਾਂ ਨੂੰ ਬੋਏਕਾਟ ਵੀ ਕਰਨਾ ਔਰ ਮੇਰੀ ਖਾਸ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਵਧੀਆ ਲੀਡਰ ਚੁਣੋ ਜੇ ਮਾਂ ਬਾਪ ਵਧੀਆ ਹੋਣ ਜਾਂ ਪਿੰਡ ਦਾ ਸਰਪੰਚ ਵਧੀਆ ਹੋਵੇ ਤਾਂ ਸਾਰਾ ਪਿੰਡ ਸਵਰਗ ਬਣ ਜਾਂਦਾ ਜੇ ਸਰਪੰਚ ਮਾੜਾ ਹੋਵੇ ਤਾਂ ਪਿੰਡ ਨਰਕ ਬਣ ਜਾਂਦਾ ਮੈਂ ਇਹ ਗੱਲ ਤੋਂ ਜ਼ਰੂਰ ਕਹੂੰਗਾ ਕਿ ਜਿਹੜੇ ਚੋਰ ਲੀਡਰ ਨੇ ਉਹਨਾਂ ਨੂੰ ਜ਼ਰੂਰ ਪਰੇ ਕਰੋ ਸਿਰਫ ਤੁਹਾਨੂੰ ਝਾਤੀ ਮਾਰਨ ਦੀ ਜ਼ਰੂਰਤ ਹੈ ਕਿ ਇੱਕ ਲੀਡਰ ਜਦੋਂ ਲੀਡਰ ਬਣਿਆ ਸੀ ਉਦੋਂ ਉਹਦੇ ਕੋਲ ਕੀ ਸੀ ਅਤੇ ਹੁਣ ਕੀ ਆ ਜਿਹੜੇ ਲੀਡਰ ਨੇ ਆਪਣੇ ਪਿੰਡ ਨੂੰ ਜਾਂ MLA ਨੇ ਆਪਣੇ ਕਸਬੇ ਨੂੰ ਜਾਂ ਜਿੰਨੇ ਵੀ ਲੀਡਰਸ਼ਿਪ ਹੈ ਉੱਥੇ ਉਹਨੇ ਕੁਛ ਨਹੀਂ ਦਿੱਤਾ ਉਹਨਾਂ ਨੂੰ ਤੁਸੀਂ ਵਾਪਸ ਜੇ ਲੀਡਰ ਬਣਾਓਗੇ ਤਾਂ ਉਹ ਤੁਹਾਡਾ ਕਸੂਰ ਆਪਦਾ ਹੀ ਹੈ ਇਹਦੇ ਵਿੱਚ ਚਾਹੇ ਅਕਾਲੀ ਹੋਣ ਜਾਂ ਕਾਂਗਰਸੀ ਹੋਣ ਜਾਂ ਆਮ ਆਦਮੀ ਪਾਰਟੀ ਹੋਵੇ ਜਾਂ ਕੋਈ ਵੀ ਤੀਜੀ ਧਿਰ ਹੋਵੇ ਜਿਹੜਾ ਲੀਡਰ ਹੁਣ ਤੱਕ ਗੱਲਾਂ ਕਰਦਾ ਰਿਹਾ ਉਹਨੇ ਕੁਛ ਨਹੀਂ ਦਿੱਤਾ ਉਹ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਸੋਚਣਾ ਪੈਣਾ ਪੰਜਾਬ ਦੇ ਵਿੱਚ ਪੰਜਾਬ ਇੱਕ ਐਸੀ ਧਰਤੀ ਹੈ ਔਰ ਹਿੰਦੁਸਤਾਨ ਇੱਕ ਐਸਾ ਮੁਲਕ ਹੈ ਜਿੱਥੇ ਵਧੀਆ ਤੋਂ ਵਧੀਆ ਇੰਟੈਲੀਜੈਂਟ ਤੋਂ ਇੰਟੈਲੀਜੈਂਟ ਬੰਦਾ ਬੈਠਾ ਹੈ ਔਰ ਧਰਤੀ ਐਸੀ ਹੈ ਕਿ ਉਸ ਮੁਲਕ ਦੇ ਵਿੱਚ ਹਰ ਇੱਕ ਚੀਜ਼ ਪੈਦਾ ਕੀਤੀ ਜਾਂਦੀ ਹੈ ਔਰ ਉਸ ਮੁਲਕ ਦੇ ਬੰਦੇ ਜਿਹੜੇ ਇਨਸਾਨ ਬਾਹਰ ਆ ਗਏ ਉਹਨਾਂ ਨੇ ਬਾਹਰ ਆ ਕੇ ਮੁਲਕਾਂ ਨੂੰ ਇੰਨਾ ਵਧੀਆ ਪ੍ਰੈਜ਼ੀਡੈਂਟ ਬਣ ਕੇ ਜਾਂ ਉੱਥੇ ਰਹਿ ਕੇ ਉਹਨਾਂ ਨੂੰ ਟੈਕਸ ਦਿੱਤਾ ਆਜ਼ਾਦੀ ਦਿੱਤੀ ਨਾਲ ਆਪ ਵੀ ਵਧੀਆ ਰਹਿ ਰਹੀਆਂ ਨੂੰ ਲੋਕਾਂ ਨੂੰ ਵਧੀਆ ਰਹਿਣਾ ਵੀ ਸਿਖਾਇਆ ਔਰ ਮੈਂ ਮੰਨਦਾ ਇਹ ਗੱਲ ਕਿ ਪੰਜਾਬ ਦੇ ਲੋਕ ਖਾਸ ਕਰਕੇ ਉਹ ਬਾਕੀ ਪੂਰੇ ਹਿੰਦੁਸਤਾਨ ਦੇ ਲੋਕ ਇੰਡੀਆ ਦੇ ਲੋਕ ਸਿਰਫ ਆ ਨਾਵਾਂ 'ਤੇ ਆਪਣੇ ਦੂਜੇ ਕੀ ਕਹਿੰਦੇ ਕਿ ਕਲਚਰ ਹੋ ਗਿਆ ਜਾਂ ਆਪਣਾ ਧਰਮ ਹੋ ਗਿਆ ਇਹ 'ਤੇ ਨਾ ਲੜੋ ਇਹਦੇ ਵਿੱਚ ਕੁਛ ਨਹੀਂ ਰੱਖਿਆ ਹਰ ਇੱਕ ਧਰਮ ਇਹੀ ਸਿਖਾਉਂਦਾ ਕਿ ਇਹ ਮਾਨਵਤਾ ਹੀ ਸੇਵਾ ਕਰੋ ਔਰ ਤੁਸੀਂ ਖਾਸ ਕਰਕੇ ਪੰਜਾਬ ਇੰਡੀਆ ਦੇ ਲੋਕ ਪੰਜਾਬ ਦੇ ਲੋਕ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨਾਂ ਨੇ ਉਹ ਜ਼ਰੂਰ ਇਕਜੁੱਟ ਹੋ ਕੇ ਆਪਣਾ ਲੀਡਰ ਵਧੀਆ ਚੁਣੋ ਲੀਡਰ ਵਧੀਆ ਹੋਊਗਾ ਵਧੀਆ ਸਰਪੰਚ ਬਣਾਊਗਾ ਵਧੀਆ ਸਰਪੰਚ ਬਣਾਊਗਾ ਉਹਨੇ ਕ੍ਰਾਈਮ ਘੱਟ ਹੋਊਗਾ ਹਰ ਇੱਕ ਚੀਜ਼ ਉੱਥੋਂ ਚੱਲੂਗੀ ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨਾਂ 22 ਦੇ ਵਿੱਚ ਜਿਹੜੀਆਂ ਬਹੁਤ ਜਲਦੀ ਭੱਜੀਆਂ ਜਾ ਰਹੀਆਂ ਨੇ ਫਿਰ ਇੱਕ ਵਾਰੀ ਇਹੀ ਬੇਨਤੀ ਕਰੂੰਗਾ ਹਰ ਇੱਕ ਦਰਸ਼ਕ ਨੂੰ ਪੰਜਾਬੀਆਂ ਨੂੰ ਖਾਸ ਕੇ ਜੇ ਤੁਸੀਂ ਸੁਣ ਰਹੇ ਹੋ ਤਾਂ ਜ਼ਰੂਰ ਆਪਣੇ ਆਲੇ ਦੁਆਲੇ ਨੂੰ ਜਾਂ ਜਿਹੜੇ ਲੀਡਰ ਨੇ ਉਹ ਤੁਹਾਨੂੰ ਕਿੱਦਾਂ ਪਾਗਲ ਬਣਾਉਂਦੇ ਨੇ ਉਹਨਾਂ ਤੋਂ ਪਾਗਲ ਨਾ ਹੋ ਉਹ ਕਦੀ ਕਹਿੰਦੇ ਨੇ ਕਿ ਸਾਨੂੰ ਖਾਣਾ ਫ੍ਰੀ ਦੇ ਦੇਣਾ ਕਦੀ ਕਹਿੰਦੇ ਬਿਜਲੀ ਫ੍ਰੀ ਦੇ ਦੇਣੀ
फ्री देने का मतलब यह होंगे कि थोड़ा गुलाम बना। मैं ये गलते बिलीव करता कि जो मैंने कोई चीज़ फ्री दे रहा वो जो मैं गुलाम बना चाहता ज मैं उदों तक फ्री देगा जो तक मैं उसकी आदत नहीं पै जाती, फिर उस तो बाद बंद करेगा, फिर अपना मूँह मंगया मुल। इस कुछ इंडियन दिड़िया अपडेट ने जो थोड़े प्रोग्राम आ रहे हैं, जिस तरह कुछ सज्जना मिले जोड़ा अपना काफ़ी चिर तो चलिया मीरी पीरी जी साढ़े गुरु अर्जन देव जी, गुरु अर्जन देव शहादत तो बाद गुरु हरगोबिंद साहब ने, गुरु हरगोबिंद साहब ने दो मीरी पीरी दलवारा पाइया, तो वह सानू यह सिखाया कि मीरी पीरी जो असी हाथ जोड़ने ने तो सानू हथियार भी जरूरी ने, क्योंकि हर वेले मेहनत करके भी नहीं सरदा तो हर वेले लड़के भी नहीं सरदा। वो समा सी जदों उन्होंने मीरी पीरी की जी परंपरा से उन्होंने अगे लिया कि समय समय नाल जे असी हथियार नहीं रखा तो सानू वो भी ठीक नहीं, लेकिन हथियार रख के किसी मासूम से जुल्म करना वह भी बिल्कुल ठीक नहीं। तो इस तरह ही अपने मीरी पीरी का जो है दिहाड़ा समर्पित कर रहे हैं साउथ बेंड इंडियाना से, जिन्होंने बड़े बड़े कितने जथे जहाँ के प्रधान ने पाल खलील जी, सैकटरी ने अपने लखा साहब उत्ते लखा सधाणा नहीं अपना नॉर्मल लखा भरा जेडे सारे अगे आ के इन्होंने प्रोग्राम रख्या होया जिहड़ा 24 जुलाई दिन शनिवार सैचरडे नूं इह 11 to 3 जिहड़ा इन्हां प्रोग्राम रख्या होया उत्ते गुरु के लंगर वरतणगे। होर भी जिहड़ी गुरु दीआं सेवावां ने उत्ते तुसीं जरूर आओ, मैं सारी संगत जिन्नी भी इंडियाना दी शिकागो दे आले दुआले जो भी चाहुंदे ने उत्थे आ के जरूर तुसीं खुशियां माणो और आनंद माणो, और आके जो तुसीं गुरु तों सिखणा चाहुंदे हो जरूर सिख के जाओ। गुरुद्वारे जदों भी तुसीं आउंदे हो कुछ ना कुछ सिख के जाने हो। यह सी इन्हां दा साउथ बेंड वालिआं दा जो नहीं 24 जुलाई नूं रख्या होया प्रोग्राम है। मैनूं आस है कि सारी संगत जरूर इहनां नूं भरमा हंगारा देगी उत्थे। तो इस दे नाल नाल छोटी जी एक अपडेट है जो जस टीवी दी है कि आपां जिहड़ा शो है वह कल्ले ट्यूजडे नूं लैके आया करांगे अद्धे घंटे का, क्योंकि एक थोड़ी सेहत ते दूसरा आपां नाल ही नैक्सट वीक एक शाम का शो शुरू कर रहे हैं लाइव इंडियन ऐप उसको करा करांगे। टाइमिंग जी है वो नैक्सट ट्यूजडे नूं दसी जाऊगी कि किस दिन के रात शाम नूं टाइम किन्ना होगा, और वो आपां जिहड़े मेन दो मुद्दे ने खास करके पंजाबियों लई, एक तां ट्रैकिंग का है और दूसरा इमीग्रेशन का, ये आपां डिस्कस करा करांगे अपने नाल स्पैशल अटारनी होणगे इमीग्रेशन दे जिहड़े हर एक कॉल ते आंसर देणगे तुहानूं कि किसे तरहां दी प्रॉब्लम आ ते तुसीं उहनां नाल डिस्कस कर सकदे हो। जिहड़ा ऑनलाइन लाइव होगा प्रोग्राम ते कॉल करके, जिहड़े आपां हमेशा ईमेल भी दसदे आ कि broad@justbroadcasting.com info@justbroadcasting.com ये ने अपनियां ईमेल, तुसीं सानूं साडे शो दा हिस्सा भी बन सकदे हो, जिहड़े स्क्रीन दे हेठ लिखे नंबरां ते कॉल भी कर सकदे हो। जो शो लाइव हुंदा है हर ट्यूजडे 11 to 11:30 और जिहड़ा नैक्सट वीक नवा शो शुरू कर रहे हैं वह भी कम्यूनिटी कनैक्ट नाल ही कनैक्ट होएगा, कि वह शाम का शो होएगा जिहदे विच आपां गल्लबात करिया करांगे। जिद्दां कि दस्सिया गया इमीग्रेशन की होगी जिहड़े बड़े मुद्दे ने, और उहदे विच ट्रैकिंग की होगी उस भी बड़े मुद्दे ने, क्यों काफ़ी लास्ट ईयर के अपने हिंदुस्तानी डिथां काफ़ी ट्रैकिंग हुई जिहड़े रिलेटिड लैके उन्होंने नाल अपना इनफॉर्मेशन देणगे जिहड़े कि FMCA दे मैंबर ने इस वेले वो अपने पंजाबी ने, तो आप उन्होंने गलबात करा करा। FMCA दी बहुत प्रॉब्लम ने जिहड़ियां अपने खास करके पंजाबी भरावां नूं लैंग्वेज बैरियर होण करके प्रॉब्लम आ रही ने जां नहीं पता लगता, तो आप ओपन लाइन करा करांगे पंजाबी दी कि तुसीं कोई भी क्वेश्चन ट्रैकिंग रिलेटड होवे जां इमीग्रेशन, वो अपना नैक्सट वीक तो हर रोज़ एक दिन शाम नूं आया करेगा। वह टाइम जो पूरा एग्जैक्ट टाइम है वो जरूर दसांगे नैक्सट ट्यूजडे नूं आप 11 to 11:30। इस तरह ही जो छोटे छोटे प्रोग्राम है, जो तुम भी चाहते हो कि तुम इस प्रोग्राम का हिस्सा बनना, तुम कॉल कर सकते हो, जी खुद टीवी पर आना चाहते हो, किसी काम का शौक रखते हो, जोड़े कोई टैलेंट है, टैलेंट का मतलब कि सिक्खी बारे हो, हिंदुस्तान बारे हो, इंसानियत बारे होे कोई मैडिकल का हो, किसी तरह का हो, कि किसी का जीवन सुधार सकते हो, कि जीवन सुखाला बना सकते हो, तो सू जरूर इस पता ईमेलों पर जो आप बोल रहे बार बार के स्क्रीन पर भी आते हैं, सू जरूर ईमेल भी कर सकते हो। और बाकी ऑफ एयर जाके भी मेरा परसनल नंबर जो मैं हर बार बोल के जाता 317-538-5385। परमात्मा की मेरे नास को काफ़ी नॉलेज है, जे किसी को किसी खेत्र की भी नॉलेज चाहिए हो आप प्रोवाइड कर सकते हैं। थोड़ा वकील चाहिए हो किसी भी तरह की, थोड़ा परसनल लेवल की भी गल जी है, जो तुम परसनल लेवल पर करोगे तो वह परसनल लेवल पर ही होंगी है। जे कोई ऐसी गल है कि जी टीवी पर नहीं की जा सकती, तो सू
ਪਰਸਨਲ ਨੰਬਰ ਤੇ ਜੋ ਆਪਾਂ ਬੋਲਦੇ ਆ 317-538-5385 ਕਾਫੀ ਪੁਰਾਣਾ ਨੰਬਰ ਹੈ ਦੱਸਦਾ ਜੋ ਤੁਸੀਂ ਸਾਰੇ ਕੋਲ ਲੈ ਸਕਦੇ ਹੋ ਲੇਕਿਨ ਫਿਰ ਵੀ ਆਪਾਂ ਇੱਕ ਨੰਬਰ ਤੋਂ ਤੁਸੀਂ ਇੰਡੀਆ ਤੋਂ ਵਟਸਐਪ ਤੇ ਵੀ ਕਾਲ ਕਰ ਸਕਦੇ ਹੋ ਜੇ ਕੋਈ ਇੰਡੀਆ ਤੋਂ ਵੀ ਤੁਸੀਂ ਸੁਝਾਅ ਦੇਣਾ ਚਾਹੁੰਦੇ ਹੋ ਜਾਂ ਕੋਈ ਗੱਲਬਾਤ ਜਿਹੜੀ ਅਸੀਂ ਗਲਤ ਕਹਿਤੀ ਉਹਨੂੰ ਕਰੈਕਟ ਕਰਨਾ ਚਾਹੁੰਦੇ ਹੋ ਤੁਸੀਂ ਮੇਰੇ ਪਰਸਨਲ ਨੰਬਰ ਤੇ ਜਿਹੜਾ ਮੇਰਾ ਵਟਸਐਪ ਨੰਬਰ ਵੀ ਇਹੀ ਹੈ ਮੈਨੂੰ ਇੰਡੀਆ ਤੋਂ ਵੀ ਕਾਲ ਕਰ ਸਕਦੇ ਹੋ ਜਾਂ ਕਿਸੇ ਹੋਰ ਕੰਟਰੀ ਤੋਂ ਵੀ ਵਟਸਐਪ ਤੇ ਅੱਜ ਕੱਲ੍ਹ ਕਾਲ ਫਰੀ ਹੈ ਤੁਸੀਂ ਕਰਕੇ ਮੈਨੂੰ ਜ਼ਰੂਰ ਦੱਸ ਸਕਦੇ ਹੋ ਕਿ ਆਹ ਗਲਤੀ ਤੁਹਾਨੂੰ ਗੱਲ ਕਹੀ ਅਸੀਂ ਵੀ ਇੱਕ ਇਨਸਾਨ ਆ ਗਲਤੀ ਹੋ ਸਕਦੀ ਆ ਲੇਕਿਨ ਕੋਸ਼ਿਸ਼ ਕਰਦੇ ਹਾਂ ਕਿ ਇਸ ਮੰਚ ਤੇ ਬੈਠ ਕੇ ਜਸ ਟੀਵੀ ਦੇ ਮੰਚ ਤੇ ਹਰ ਇੱਕ ਬੰਦੇ ਲਈ ਓਪਨ ਆ ਕਿ ਤੁਸੀਂ ਸੱਚ ਦੀ ਆਵਾਜ਼ ਲੈ ਕੇ ਆਓ ਕੋਈ ਵੀ ਗੱਲ ਲੈ ਕੇ ਆਓ ਉਹ ਪੁਖਤਾ ਸਬੂਤਾਂ ਦੇ ਨਾਲ ਲੈ ਕੇ ਆਓ ਕਿ ਇੱਦਾਂ ਨਹੀਂ ਹਵਾ ਦੇ ਵਿੱਚ ਗੱਲਾਂ ਨਾ ਹੋਣ ਜੋ ਵੀ ਗੱਲ ਹੋਵੇ ਉਸ ਇੱਕ ਪਰੂਫ ਹੋਵੇ ਉਹਦੇ ਕੋਲ ਜੀ ਹਾਂ ਇਸ ਵੇਲੇ ਦਾ ਆਹ ਪਰੂਫ ਹੈ ਕਿ ਆਹ ਗੱਲ ਗਲਤ ਕਹੀ ਗਈ ਜਿਸ ਤਰ੍ਹਾਂ ਕਿ ਮੰਤਰੀ ਉੱਥੇ ਬਿਆਨ ਦਿੰਦੇ ਨੇ ਅੱਜ ਉਹ ਇਸ ਪਾਰਟੀ ਵਿੱਚ ਸੀ ਕਹਿ ਰਹੇ ਹੋਣੀ ਜੰਪ ਮਾਰ ਕੇ ਦੂਸਰੀ ਪਾਰਟੀ ਚਲੇ ਗਿਆ ਅਤੇ ਉੱਧਰ ਸਿੱਧੂ ਸਾਹਿਬ ਦੀਆਂ ਗੱਲਾਂ ਹੋ ਰਹੀਆਂ ਲੇਕਿਨ ਮੈਂ ਇਹਨਾਂ ਦੇ ਬਿਆਨ ਸੁਣੇ ਆ ਅੱਜ ਤੱਕ ਕੀਤਾ ਕਿਸੇ ਨੇ ਕੁਛ ਪੰਜਾਬ ਦੇ ਲਈ ਇਹਨਾਂ ਨੇ ਕੁਛ ਨਹੀਂ ਕੀਤਾ ਨਾ ਅੱਗੇ ਵਾਸਤੇ ਕਰਨਾ ਇੱਕ ਲੀਡਰਸ਼ਿਪ ਨੂੰ ਵੀ ਮੇਰਾ ਕਹਿਣਾ ਹੈ ਕਿ ਲੀਡਰ ਜਿਹੜੇ ਹੁਣ ਆ ਰਹੀਆਂ ਨੇ 22 ਦੇ ਵਿੱਚ ਇਲੈਕਸ਼ਨਾਂ ਮੈਂ ਸੁਣਨਾ ਚਾਹੁੰਦਾ ਕਿ ਕਿਹੜਾ ਕਿਹੜਾ MLA ਜਾਂ ਕਿਹੜਾ ਕਿਹੜਾ ਮੰਤਰੀ ਆ ਜਿਸ ਲੈਵਲ 'ਤੇ ਜਿਹਨੇ ਅਨਾਊਂਸ ਕੀਤਾ ਕਿ ਮੈਂ ਬਿਨਾਂ ਤਨਖਾਹ ਤੋਂ ਕੰਮ ਕਰੂੰਗਾ ਔਰ ਮੈਂ ਪੈਨਸ਼ਨ ਵੀ ਨਹੀਂ ਲਊਗਾ ਮੇਰਾ ਮੰਨਣਾ ਹੈ ਕਿ ਜਿੰਨੇ ਲੀਡਰ ਨੇ ਪੰਜਾਬ ਦੇ ਜਾਂ ਜਿੰਨੀ ਪੰਜਾਬ ਦੀ ਗੌਰਮੈਂਟ ਆ ਜੇ ਇਹ ਇੱਕ ਟਰਮ ਦੇ ਲਈ ਜਿਹੜੀ ਇਹਨਾਂ ਦੀ ਇੱਕ ਟਰਮ ਹੁੰਦੀ ਹੈ ਉਹਦੇ ਲਈ ਤਨਖਾਹ ਨਾ ਲੈਣ ਅਤੇ ਆਪਣੀਆਂ ਪੈਨਸ਼ਨਾਂ ਜਿਹੜੀਆਂ ਉਹ ਬੰਦ ਕਰ ਦੇਣ ਅਤੇ ਇੱਕ ਸਾਲ ਇੱਕ ਟਰਮ ਦੇ ਵਿੱਚ ਵਿੱਚ ਪੰਜਾਬ ਦੇ ਵਿੱਚ ਜਿਹੜਾ ਵਾਪਸ ਜਿਹਨੂੰ ਆਪਾਂ ਸੋਨੇ ਦੀ ਚਿੜੀ ਕਹਿੰਦੇ ਸੀ ਉਹ ਬਣ ਸਕਣ ਔਰ ਦੂਜੀ ਜਿਹੜੀ ਇੱਕ ਹੋਰ ਬੇਨਤੀ ਕਰਨੀ ਉਹ ਮੇਰੇ ਕਿਸਾਨ ਭਰਾਵਾਂ ਨੂੰ ਆ ਜਿਹੜੇ ਯੰਗ ਕਿਸਾਨ ਨੇ ਜਾਂ ਜਿਹੜੇ ਸਾਡੇ ਬਜ਼ੁਰਗ ਨੇ ਕਿ ਕਿਸਾਨ ਵੀਰੋ ਦੂਜੇ 'ਤੇ ਡਿਪੈਂਡ ਕਰਨਾ ਥੋੜ੍ਹਾ ਛੱਡੋ ਆਪਣੇ ਆਪ 'ਤੇ ਸੋਚੋ ਜਿਹੜੇ ਬਾਹਰ ਰਹੀਆਂ ਕੰਟਰੀਆਂ ਦੇ ਵਿੱਚ ਲੋਕ ਤਾਂ ਸਿਖਾਲੇ ਨੇ ਕਿਉਂਕਿ ਇੱਥੇ ਅਸੀਂ ਬੈਠ ਕੇ ਕਿਸੇ ਮੇਅਰ ਦੀ ਜਾਂ ਪ੍ਰੈਜ਼ੀਡੈਂਟ ਦੀ ਵੇਟ ਨਹੀਂ ਕਰਦੇ ਸਾਨੂੰ ਆਪਣਾ ਕੰਮ ਪਤਾ ਹੈ ਸਾਨੂੰ ਪਤਾ ਹੈ ਕਿ ਸਾਨੂੰ ਸਵੇਰੇ ਉੱਠ ਕੇ ਕੰਮ 'ਤੇ ਜਾਣਾ ਪੈਣਾ ਅਤੇ ਉਹ ਕੰਮ ਕਰੋ ਕਿਰਤ ਕਰੋ ਔਰ ਤੁਸੀਂ ਬਹੁਤ ਮਿਹਨਤੀ ਇਨਸਾਨ ਹੋ ਜਿਹੜੀ ਕਮੀ ਹੈ ਉਹ ਇੱਕ ਹੀ ਹੈ ਕਿ ਤੁਸੀਂ ਝੋਨੇ ਕਣਕ ਤੋਂ ਗਾਂਹ ਨਹੀਂ ਲੰਘਣਾ ਚਾਹੁੰਦੇ ਇਸੇ ਕਰਕੇ ਗਵਰਨਮੈਂਟ ਤੁਹਾਡੀ ਇਸ ਚੀਜ਼ ਦਾ ਫਾਇਦਾ ਉਠਾ ਰਹੀ ਹੈ ਮੈਂ ਫਿਰ ਇਸ ਮੰਚ 'ਤੇ ਤੁਸੀਂ ਕਹਿਣਾ ਚਾਹੁੰਦਾ ਕਿਸਾਨਾਂ ਨੂੰ ਕਿ ਜੇ ਗਵਰਨਮੈਂਟ ਕਹਿੰਦੀ ਝੋਨਾ ਨਹੀਂ ਲੈਣਾ ਤੁਸੀਂ ਝੋਨਾ ਕਿਉਂ ਬੀਜਦੇ ਹੋ ਜੇ ਗਵਰਨਮੈਂਟ ਕਹਿੰਦੀ ਕਣਕ ਨਹੀਂ ਲੈਣੀ ਕਣਕ ਕਿਉਂ ਬੀਜਦੇ ਹੋ ਤੁਸੀਂ ਕਿਸੇ ਗੱਲ ਦੀ ਡਿਮਾਂਡ ਹੈ ਜਿਹੜੀ ਉਹਨੂੰ ਪੂਰੀ ਕਰੋ ਆਪਣੇ ਇੱਕ ਕਾਲਰ ਵਿੱਚ ਆ ਰਹੇ ਨੇ ਜ਼ਰੂਰ ਲਵਾਂਗੇ ਜੀ ਸਤਿ ਸ੍ਰੀ ਅਕਾਲ ਤੁਸੀਂ ਆਉਂਦੇ ਰਹੋ ਜੀ ਸਤਿ ਸ੍ਰੀ ਅਕਾਲ ਬਰਾੜ ਸਾਹਿਬ ਸਤਿ ਸ੍ਰੀ ਅਕਾਲ ਜੀ ਮੈਂ ਕਰਮਜੀਤ ਸਿੰਘ ਬੋਲਦਾ ਹਾਂ ਡੈਲਸ ਫੋਰਟ ਵਰਥ USA ਤੋਂ ਟੈਕਸਾਸ ਸਟੇਟ ਤੋਂ ਜੀ ਤੁਹਾਡੇ ਦਾ ਸਵਾਗਤ ਹੈ ਜੀ ਤੁਹਾਡਾ ਜਸ ਟੀਵੀ ਤੇ ਹਾਂ ਬਹੁਤ ਸੋਹਣਾ ਪ੍ਰੋਗਰਾਮ ਹੁੰਦਾ ਦੇਖਦੇ ਰਹੀਦਾ ਅਸੀਂ ਇੱਥੇ ਜਿਹੜੀ 4th July ਪਰੇਡ ਹੈ ਨਾ ਇੰਡੀਪੈਂਡੈਂਸ ਦੀ ਬਹੁਤ ਜ਼ਬਰਦਸਤ ਕਰਦੇ ਹਾਂ ਅਸੀਂ ਜੀ ਸਭ ਤੋਂ ਵੱਡੀ ਪਰੇਡ ਹੈ ਜੀ ਤੇ ਸਭ ਤੋਂ ਵੱਡਾ ਸਾਡਾ ਜਥਾ ਹੁੰਦਾ ਸਾਰੇ ਅਮਰੀਕਾ 'ਚ ਸਾਡੇ ਜਿੱਦੀ ਕੋਈ ਨਹੀਂ ਕਰਦੇ ਪੱਗਾਂ ਬੰਨ ਕੇ ਬਕਾਇਦਾ ਜਿਹੜੇ ਬਾਕੀ ਦੇ ਬੰਦੇ ਨੇ ਉਹ ਇਸ ਦੌਰ ਤੋਂ ਨਹੀਂ ਗੁਜਰੇ ਉਹ ਨਹੀਂ ਕਰਨਾ ਚਾਹੁੰਦੇ ਨਹੀਂ ਪਤਾ ਨੀ ਕੀ ਗੱਲ ਆ ਦੇਖੋ ਜਾਂ ਤਾਂ ਅਸੀਂ ਇਹਦੇ ਨਾਲ ਅਵੇਅਰਨੈਸ ਆਪਣੀ ਕਮਿਊਨਿਟੀ ਪਹਿਲਾਂ ਜਗਾਉਣਾ ਵੀ ਅਸੀਂ ਆਪ ਤੇ ਆਪ ਨੂੰ ਪੱਖ ਪੇਸ਼ ਕਰਨਾ ਪੱਗਾਂ ਦਿਖਾਉਣੀਆਂ ਤਾਂ ਕਿ ਪਤਾ ਲੱਗੇ ਵੀ ਸਿੱਖਾਂ ਦੀ ਵਰਲਡ ਵਾਰਾਂ ਦੀਆਂ ਫੋਟੋਆਂ ਚੱਕ ਕੇ ਅਸੀਂ ਤੁਰਦੇ ਉਹ ਗੋਰੇ ਉੱਠੇ ਕਰ 4 ਮੀਲ ਚ ਹੁੰਦੀ ਬਰਾੜ ਸਾਹਿਬ ਉਹ ਦੋਵੇਂ ਪਾਸੇ 10 ਲੱਖ ਬੰਦਾ ਬੈਠਾ ਦਾ ਮੈਂ ਹੁਣ ਤੁਹਾਨੂੰ ਫੋਟੋਆਂ ਭੇਜਣ ਲੱਗਾ ਤੇ ਤਾਂ ਕਿ ਥੋੜਾ ਜਿਹਾ ਪਤਾ ਲੱਗੇ ਵੀ ਗੱਲ ਖੜੀ ਕਿੱਥੇ ਆ ਠੀਕ ਹੈ ਨਾ ਤਾਂ ਕਿ ਉਹ ਜਦੋਂ ਸਾਡੇ ਬਾਰੇ ਬੋਲਦੇ ਸਟੇਜ ਤੋਂ ਹੋਰ ਵੀ ਲੰਘਦੇ ਛੋਟੇ ਛੋਟੇ ਪੀੜੀਆਂ ਲੈ ਕੇ ਲੰਘਦਾ ਕੋਈ ਆਪਦੀ ਘਰ ਪੁਰਾਣੀ ਕੋਈ ਕੁਛ 150 ਫਲੋਰ ਸਾਡਾ 71 ਨੰਬਰ ਸੀ ਸੁਧਾਰ ਜੀ ਜਦੋਂ ਅਸੀਂ 60 ਬੰਦੇ ਮੋੜ ਦੀ ਇੱਕੋ ਜਿਹੇ ਲੰਘਦੇ ਪੱਗਾਂ ਬੰਨ ਕੇ ਔਰ ਬੋਲਦੇ ਵੀ ਇਹਨਾਂ ਲੋਕਾਂ ਨੇ ਤੁਹਾਨੂੰ ਆਜ਼ਾਦੀ ਦਵਾਈ ਚ ਮੂਹਰੇ ਹੋ ਕੇ ਇੰਨੇ ਸ਼ਹੀਦ ਹੋ ਜਾਂਦੇ ਗੋਰੇ ਖੜੇ ਹੋ ਜਾਂਦੇ ਬੋਲੇ ਉਂਝ ਨੀ ਖੜੇ ਹੁੰਦੇ ਗੋਰੀ ਗੋਰੀ ਕਿਸੇ ਨੂੰ ਇੱਜ਼ਤ ਨੀ ਦਿੰਦੇ ਜਿੰਨੀ ਆਪਾਂ ਨੂੰ ਕਰਦੀ ਹੈ ਰੌਲਾ ਤਾਂ ਆਪਾਂ ਨੂੰ ਲੈਣ ਦਾ ਤਰੀਕਾ ਵੀ ਆਉਣਾ ਚਾਹੀਦਾ ਆਪਾਂ ਨੂੰ ਜਿਹੜਾ ਇਸ ਮੁਲਕ ਦੇ ਵਿੱਚ ਰਹਿੰਦੇ ਹਾਂ ਜਿੱਥੇ ਮਾਨਵਤਾ ਜਿਹਨੂੰ ਆਪਾਂ ਇਨਸਾਨੀਅਤ ਵੀ ਕਹਿ ਦਿੰਦੇ ਹਾਂ
ਜੇ ਦੇਖਿਆ ਜਾਵੇ ਜੇ ਸਭ ਤੋਂ ਵੱਡੀ ਇਨਸਾਨੀਅਤ ਹੈ ਤਾਂ ਅਮਰੀਕਾ ਵਿੱਚ ਹੈ, ਕੋਈ ਪੁੱਛਦਾ ਨਹੀਂ ਕਿ ਤੁਹਾਡੇ ਕੋਲ $1 ਹੈ ਜਾਂ $1.5 ਹੈ, ਹਸਪੀਟਲ ਤੁਹਾਡੀ ਵੀ ਉਨੀ ਕਦਰ ਹੈ ਜਿੰਨੀ ਪੈਸੇ। ਬਿਲਕੁਲ ਤੇ ਸਾਨੂੰ ਇਹਨਾਂ ਲੋਕਾਂ ਨਾਲ ਜੋੜਨਾ ਚਾਹੀਦਾ। ਮੈਨੂੰ ਇੱਥੇ 30-32 ਸਾਲ ਹੋ ਗਏ ਰਹਿੰਦੇ ਨੂੰ, ਕਾਫੀ ਮੈਂ ਇਹ ਨਹੀਂ ਲੋਕਾਂ ਨੂੰ ਦੱਸ ਸਕਿਆ ਕਿ ਸਾਨੂੰ ਕਿਉਂ ਚੰਗੇ ਪਾਸੇ ਸਾਨੂੰ ਵੀ ਜੁੜਨਾ ਚਾਹੀਦਾ। ਬਰਾੜ ਸਾਹਿਬ 8-8, 10-10 ਗੁਰਦੁਆਰੇ ਬਣਾਏ ਹੋਏ ਆ, ਉਹ ਆਪਦੇ ਪ੍ਰੋਗਰਾਮ ਚੈੱਕ ਚਲਾਈ ਜਾਂਦੇ ਆ ਜੀ, ਇਕੱਠੇ ਹੋ ਕੇ ਕੰਮ ਕਰਨਾ ਉਹ ਤਾਂ ਅਤਿ ਜ਼ਰੂਰੀ ਹੈ, ਸਾਂਝਾ ਕੰਮ ਜੀ। ਸੋ ਆਪਾਂ ਬੜੇ ਦੂਰ ਬੈਠੇ ਆ, ਛੋਟਾ ਜਿਹਾ ਪੰਜਾਬ, ਛੋਟੀ ਜਿਹੀ ਕੌਮ ਹੈ, ਛੋਟੀ ਜਿਹੀ ਕਮਿਊਨਿਟੀ ਹੈ, ਪਰ ਪ੍ਰਾਪਤੀਆਂ ਜ਼ਿਆਦਾ ਨੇ। ਦਸਾਂਗੇ ਤਾਂ ਪਤਾ ਲੱਗੂ ਯਾਰ, ਐਵੇਂ ਸੋਭਨਾ ਜੀ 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 ਮੈਂ ਇਹੀ ਇਹੀ ਗੱਲ ਕਰਦਾ ਸੀ ਜੀ ਕਿ ਟਾਈਮ ਹੁੰਦਾ ਜਾਂਦਾ, ਲੇਕਿਨ ਆਪਾਂ ਜਲਦੀ ਰੈਪ ਅਪ ਕਰਾਂਗੇ ਕਿ ਮੈਂ ਤੁਹਾਡੀ ਤੁਹਾਡੀ ਈਮੇਲ ਤੇ ਮੈਂ ਫੋਟੋਆਂ ਭੇਜਣ ਲੱਗਾ ਤੇ ਜਰੂਰ ਜੀ ਜਰੂਰ, ਮੇਰੀ ਈਮੇਲ ਤੇ ਫੋਟੋ ਭੇਜ ਦਿਓ ਤੇ ਆਪਾਂ ਜਰੂਰ ਜੀ ਪਾਈ ਐ ਚਮਕਾ ਦਿਓ, ਜਿਹੜਾ ਨਾ ਤੁਹਾਡੇ ਪ੍ਰੋਗਰਾਮ ਤੇ ਜੀ ਨਾਲ ਉਹਨੇ ਲਾਈਵ ਸ਼ੋ ਦਿੱਤਾ ਸੀ ਸਰਵਨ ਸਿੰਘ ਸ਼ਿਕਾਗੋ ਵਾਲਿਆਂ ਨੇ ਜੀ, ਉਹ ਵਰਡ ਵਰਡ ਦੀਆਂ ਫੋਟੋਆਂ ਸਾਨੂੰ ਵੀ ਦੇ ਕੇ ਗਿਆ ਸੀ, ਵੀ ਉਹੀ ਚੱਕ ਤੁਹਾਡੀਆਂ ਬੜੀ ਬੜੀਆਂ ਫੋਟੋਆਂ ਚੋਂ ਪਤਾ ਲੱਗਦਾ ਸੀ ਅੱਜ ਦੇ ਕੰਮ ਆਈਆਂ 1919 ਦੀਆਂ ਜਦੋਂ ਜਿੱਤ ਕੇ ਪ੍ਰਾਪਤ ਕਰਕੇ ਤੇ ਉਹ ਮਾਰਚ ਕਰ ਰਹੇ ਲੈਕਚਰ ਗਲਤ ਸਿੱਖ ਜੀ ਜੀ। ਤੁਹਾਡਾ ਬਹੁਤ ਧੰਨਵਾਦ, ਜਿਹੜਾ ਅੱਜ ਦਾ ਸਮਾਂ ਜਿਹੜਾ ਆਪਣਾ ਇੱਥੇ ਖਤਮ ਹੁੰਦਾ ਜਾਂਦਾ, ਆਪਾਂ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਹਰ ਡਿਊਟੀ ਤੇ ਆਪਾਂ ਤੁਹਾਨੂੰ ਹੋਰ ਵੱਧ ਟਾਈਮ ਦੇਵਾਂਗੇ ਇਸ ਦੇ ਨਾਲ। ਜੀ ਪਿਆਰ ਜੀ ਮੈਂ ਤੁਹਾਡੇ ਨਾ ਉਹਦੇ ਤੇ ਭੇਜ ਦਿਆਂ ਦੂਸਰੇ ਤੇ ਤੁਹਾਡਾ ਜਸ ਬਰੋਡ ਕਰ ਸਕਾਂ ਜੀ, ਜ਼ਰੂਰ ਜ਼ਰੂਰ ਭੇਜ ਦਿਓ ਜੀ, ਤੇ ਮੇਰਾ ਪਰਸਨਲ ਨੰਬਰ ਵੀ ਤਿਆਰ ਹੈ ਜਿਹੜਾ ਸਕਰੀਨ ਤੇ ਤੇ ਭੇਜ ਦਿਓ ਜੀ। ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਅੱਜ ਟੈਕਸਸ ਤੋਂ ਜਿਨ੍ਹਾਂ ਨੇ 4th July ਬਾਰੇ ਦੱਸਿਆ ਕਿ ਪੇਸ਼ ਹੁੰਦੇ, ਬਹੁਤ ਵਧੀਆ ਗੱਲ ਹੈ। ਮੈਂ ਚਾਹਾਂਗਾ ਕਿ ਇਸੇ ਤਰ੍ਹਾਂ ਪੰਜਾਬੀ ਨੇ ਆਪਣੀ ਸਟੇਟ ਦੇ ਵਿੱਚ ਜਾਂ ਦੂਸਰੀ ਸਟੇਟ ਜਿੱਥੇ ਵੀ ਜੋ ਪ੍ਰੋਗਰਾਮ ਹੈ ਜ਼ਰੂਰ ਕਮਿਊਨਿਟੀ ਨੂੰ ਜੁੜੋ। ਅੱਜ ਦਾ ਜਿਹੜਾ ਐਪਰੋਚ ਖਤਮ ਕਰਾਂਗੇ, ਸਮਾਂ ਜਿਹੜਾ ਉਹ ਪਤਾ ਨਹੀਂ ਥੋੜ੍ਹਾ ਜਿਹਾ ਟਾਈਮ ਉੱਪਰ ਹੋ ਗਿਆ, ਲੇਕਿਨ ਫਿਰ ਇੱਥੇ ਅੱਜ ਸਾਰੇ ਦਰਸ਼ਕਾਂ ਨੂੰ ਬੁਲਾਉਂਦੇ ਆਪਾਂ, ਸਤਿ ਸ਼੍ਰੀ ਅਕਾਲ, ਮਿਲਾਂਗੇ ਨੈਕਸਟ ਟਿਊਜ਼ਡੇ। ਧੰਨਵਾਦ ਜੀ।